देख रहे हैं। सो एडमिंटन का कबड्डी कप लाइव शुरू होने जा रहा, जिहड़ा कि टूरनामेंट के मैच है पहले होगा। उस तो पहला मैं तुहाडे नाल मुलाकात करवाउण जा रहा भाने दी। भाने ने पिछले 10 साल तो खुत्ती पाई पई आ फिल्म इंडस्ट्री दे विच, बहुत वधिया कमेडी करते हैं। और ज्यादा खुशी वाली गल है कि साढ़े बहुत ज्यादा पुराने यार दोस्त, असी कट्ठे भी रहे बहुत साल, तो उस तो ज्यादा खुशी वाली गल कबड्डी नू दिल चो प्यार करते रहे। अज गल्लां बातां उन्हां दी जिंदगी दीआं करांगे, गल्लां बातां करांगे सिद्धू मूसे वाले बारे, गल्लां बातां करांगे अज दे मैच दीआं वी। भाना जी बहुत बहुत स्वागत है तुहाडा टीम पंजाबी दा। पहलां तां टीम पंजाबी ते लक्की भाई तेरा, ते वाकई असी बहुत इकट्ठे रहे हां, बहुत एंजॉय करिया, बहुत हसाया मैं तुहानू। एक गल जरूर करदे आं भाना जी, उदों पता नहीं सी कि प्रोफेशन तुहाडा इह बन जाणा, पाकिस्तान इकट्ठे गए ओह जरूर दसो। हां असी पाकिस्तान मैच खेडण गए सी इकट्ठे, और बहुत एंजॉय करिया। इस्लामाबाद च मैच सी ते बहुत एंजॉय करिया, ओह दिन नहीं कदे मुड़ के आउणा। अच्छा उदों बक्खियां तड़ातियां साडा अहसास आ गया बस दे विच। अच्छा एक टाइम हुंदा भाने, ओह बहुत वधिया टाइम लंघिया, ते एक टाइम होने आ ਇਹ ਵੀ ਬਹੁਤ ਵਧੀਆ ਜਾ ਰਿਹਾ, ਪਰ ਪਿੱਛੇ ਜੇ ਬੜੀ ਟ੍ਰੈਜਡੀ ਹੋਈ ਜਿਹੜੀ ਪੰਜਾਬ ਦੇ ਵਿੱਚ, ਤੁਹਾਡੇ ਖਾਸ ਮਿੱਤਰ ਦੋਸਤ, ਤੁਹਾਡੀ ਜਿੰਦ ਜਾਨ ਸਿੱਧੂ ਮੂਸੇ ਵਾਲਾ, ਦੁਨੀਆ ਦੇ ਲੋਕਾਂ ਦੀ ਸਾਰੀ ਆਵਾਜ਼ ਬਣਿਆ, ਸਿੱਖ ਕੌਮ ਨੂੰ ਰੀਪ੍ਰਜੈਂਟ ਕੀਤਾ, ਪੱਗ ਨੂੰ ਰੀਪ੍ਰਜੈਂਟ ਕੀਤਾ, ਦੁਨੀਆ 'ਚ ਐਡਾ ਵੱਡਾ ਨਾਂ ਬਣਾਇਆ, ਬਹੁਤ ਟੌਪ ਦੇ ਉਹ ਆਪਣੇ ਸਿੰਗਰ ਹੋਏ, ਔਰ ਉਹਨਾਂ ਦੀਆਂ ਗੱਲਾਂ ਬਾਤਾਂ ਰਹਿੰਦੀ ਦੁਨੀਆ ਤੱਕ ਰਹਿਣਗੀਆਂ। ਉਹ ਤੁਹਾਡੇ ਤੋਂ ਵਿਛੜ ਗਿਆ, ਉਹਨਾਂ ਬਾਰੇ ਵੀ ਦੋ ਸ਼ਬਦ ਜ਼ਰੂਰ। ਬਿਲਕੁਲ, ਵੈਸੇ ਲੱਕੀ ਬਾਈ ਉਹ ਇੱਥੇ ਆ ਕੇ ਪਤਾ ਲੱਗਦਾ, ਮੈਂ ਇੱਕ ਗੱਲ ਪਹਿਲਾਂ ਉਹਦੇ ਬਾਰੇ ਕਹਿਣੀ ਚਾਹੁੰਦਾ, ਉਹਦੀ ਵਜ੍ਹਾ ਕਰਕੇ ਸਾਨੂੰ ਬਹੁਤ ਪਿਆਰ ਮਿਲਦਾ। ਇਹ ਕਲਾਕਾਰ ਨਹੀਂ ਕਹਿੰਦੇ, ਕਲਾਕਾਰ ਕਹਿੰਦੇ ਅਸੀਂ, ਪਰ ਮੈਂ ਕਹਿੰਦਾ ਸਿੱਧੂ ਦੀ ਵਜ੍ਹਾ ਕਰਕੇ ਸਾਨੂੰ ਬਹੁਤ ਪਿਆਰ ਮਿਲਦਾ, ਲੋਕ ਇਹਦੇ ਜੱਫੀਆਂ ਪਾ ਕੇ ਮਿਲਦੇ ਆ, ਅਤੇ ਉਹ ਸਾਨੂੰ ਐਂ ਕਹਿੰਦੇ ਵੀ ਯਾਰ ਅਸੀਂ ਸਿੱਧੂ ਨੂੰ ਹੀ ਮਿਲ ਲਏ, ਹੈ ਨਾ, ਅਤੇ ਉਹ ਤਾਂ ਸਾਡਾ ਨਾਮ ਪੂਰਾ ਹੋਣ ਵਾਲਾ ਘੱਟ ਹੈ, ਅਤੇ ਉਹ ਸਾਡੀ ਪੱਗ ਦਾ, ਸਾਡੀ ਪੰਜਾਬੀ ਬੋਲੀ ਦਾ, ਸਾਡੀ ਕਮਿਊਨਿਟੀ ਦਾ ਨਾਂ ਸਿਖਰਾਂ 'ਤੇ ਲੈ ਗਿਆ, ਅਤੇ ਉਹ ਮੁੜ ਕੇ ਜਦੋਂ ਤੱਕ ਧਰਤੀ ਆ ਪੈਦਾ ਹੋਣਾ ਹੀ ਨਹੀਂ, ਲੋਕ ਕਹਿੰਦੇ ਨਾ 100 ਸਾਲ ਬਾਅਦ ਹੋਣਾ ਹੀ ਨਹੀਂ, ਉਹ ਚੀਜ਼ ਨਹੀਂ ਮੁੜ ਕੇ ਆਉਣੀ। ਬਿਲਕੁਲ ਤੁਹਾਡੀ ਸਹੀ ਗੱਲ ਹੈ ਜੀ, ਇਹੋ ਜਿਹੇ ਜਿਹੜੇ ਸ਼ਹਿਜ਼ਾਦੇ ਸੁਪਰਸਟਾਰ ਸਦੀਆਂ ਬਾਅਦ ਜੰਮਦੇ ਨੇ, ਪਰ ਉਹ ਇੱਕ ਆਪਣੀ ਵੱਖਰੀ ਛਾਪ ਛੱਡ ਗਿਆ, ਥੋੜ੍ਹੇ ਸਾਲਾਂ ਦੇ ਵਿੱਚ ਹੀ ਬੜਾ ਵੱਡਾ ਨਾਂ, ਬਹੁਤ ਵੱਡਾ ਨਾਂ ਕਰ ਗਿਆ ਲੱਕੀ ਬਾਈ, ਥੋੜ੍ਹੇ ਸਮੇਂ 'ਚ ਇਸ ਉਚਾਈ 'ਤੇ ਜਾਣਾ ਉਹ ਬਹੁਤ ਵੱਡੀ ਗੱਲ ਆ। ਮੈਂ ਤਾਂ ਇਹ ਗੱਲ ਕਹਿੰਦਾ ਹੁੰਦਾ ਲੱਕੀ ਬਾਈ, ਉਹ ਰੱਬ ਦੇ ਬਹੁਤ ਨੇੜਿਓਂ ਤੇੜਿਓਂ ਸੀ, ਜਿਹਦੀ ਬਾਂਹ ਫੜ ਲੈਂਦਾ ਸੀ ਉਹਨੂੰ ਪਾਰ ਲਾਦਾ। ਜਿਹੜੇ ਕਲਾਕਾਰ ਇਹ ਸਮਝ ਚੁੱਕੇ ਸੀ ਵੀ ਅਸੀਂ ਹਿੱਟ ਹੋ ਕੇ ਘਰੇ ਬਹਿ ਗਏ ਹਾਂ, ਹੁਣ ਨਹੀਂ ਚੱਲਣਾ, ਉਹਨਾਂ ਦਾ ਜੱਟ ਨੇ ਗਾਣਿਆਂ 'ਚ ਨਾਂ ਹੀ ਲਿਆ, ਅਤੇ ਅੱਜ ਪ੍ਰੋਗਰਾਮ ਦੋ ਦੋ ਲਾ ਰਹੇ ਆ, ਉਹ ਸਿਰਫ ਨਾਂ ਲਿਆ, ਹੈ ਨਾ, ਅਤੇ ਜੇ ਕਿਤੇ ਉਹਨਾਂ ਨਾਲ ਮਿਲ ਕੇ ਗਾਣੇ ਕਰੇ ਹੁੰਦੇ ਤਾਂ ਫਿਰ ਪਤਾ ਨਹੀਂ ਕੀ ਹੋਣਾ ਸੀਗਾ, ਅਤੇ ਉਹ ਰੱਬ ਦੇ ਬਹੁਤ ਨੇੜਿਓਂ ਤੇੜੇ ਸੀ ਬਾਂਹ। ਅੱਛਾ ਪਾਨਾ ਜੀ, ਕਮੇਡੀ ਦੀ ਜਿਹੜੀ ਪ੍ਰੋਫੈਸ਼ਨ ਤੁਸੀਂ ਜਿਹੜਾ ਕਮੇਡੀ ਦਾ ਕਮੇਡੀਅਨ ਦਾ, ਕਿਹੜੇ ਸਾਲ 'ਚ ਅਪਣਾਇਆ ਕਿ ਮੈਂ ਪ੍ਰੋਫੈਸ਼ਨਲੀ ਕਰ ਲਵਾਂ, ਇੱਕ ਜੋਬ ਨੂੰ ਸਮਝ ਕੇ ਕਰਦੇ ਹੋ ਤੁਸੀਂ, ਹੁਣ ਪੂਰੀ ਰੂਹ ਨਾਲ ਕਰਦੇ ਹੋ ਕਮੇਡੀ, ਆਪ ਹੀ ਲਿਖਦੇ ਹੋ ਔਰ ਕਿਹੜੇ ਸਾਲ ਤੋਂ ਸ਼ੁਰੂ ਕੀਤੀ ਪ੍ਰੋਫੈਸ਼ਨ? ਮੈਂ ਆਪ ਹੀ ਲਿਖਦਾ ਲੱਕੀ ਬਾਈ ਸਾਰਾ, ਔਰ 2004 ਤੋਂ ਮੈਂ ਆ ਗਿਆ ਸੀਗਾ ਇਸ ਲਾਈਨ 'ਚ, ਫਿਰ ਉਦੋਂ ਬਾਅਦ 'ਚ ਮੈਂ ਛੱਡਤਾ ਸੀ ਕਾਫੀ ਚਿਰ ਗਾਇਬ ਹੋਣ ਤੋਂ ਬਾਅਦ 'ਚ, ਫਿਰ ਮੈਂ ਅਤੇ ਗੁਰਚੇ ਚਿੱਤਰਕਾਰ ਨੇ ਅਸੀਂ ਕਾਫੀ ਚਿਰ ਇਕੱਠਿਆਂ ਨੇ ਕੰਮ ਕਰਿਆ, ਫਿਰ ਹੁਣ ਮੈਂ ਅਤੇ ਸਾਡੀ ਟੀਮ ਚਾਚਾ ਬਾਊ ਚੈਨਲ ਅਮਲੇ ਹੁਣੀ ਸਾਰੇ ਅਸੀਂ ਇਕੱਠੇ ਕੰਮ ਕਰ ਰਹੇ ਹਾਂ, ਔਰ ਬਹੁਤ ਪਿਆਰ ਮਿਲ ਰਿਹਾ ਜੀ। ਕਿਆ ਬਾਤ ਹੈ ਪਾਨਾ ਜੀ, ਬਿਲਕੁਲ ਤੁਹਾਡੀ ਆਵਾਜ਼, ਤੁਹਾਡਾ ਸਟਾਈਲ, ਕਿਆ ਬਾਤ ਹੈ, ਜਿਹਨੂੰ ਮਰਜ਼ੀ ਆਪਣੇ ਆਪ 'ਚ ਝਾ ਢਾਲ ਲੈਂਦੇ ਹੋ, ਉਹ ਜਟਵੈੜ ਵਾਲੀ ਗੱਲ, ਜਿਵੇਂ ਸਿੱਧੂ ਮੂਸੇ ਵਾਲਾ ਭਾਅ ਜੀ ਕਹਿੰਦਾ ਹੁੰਦਾ ਸੀ, ਬਾਈ ਚਲਾ ਗਿਆ ਵੈਸੇ ਪਰ ਸਾਡੇ ਵਿੱਚ ਹੀ ਆ ਉਹ, ਬੜਾ ਖੁਸ਼ ਹੁੰਦਾ ਸੀ। ਅੱਛਾ ਸਿੱਧੂ ਮੂਸੇ ਵਾਲੇ ਨਾਲ ਕਿਵੇਂ ਟਾਕਰੇ ਹੋਏ ਤੁਹਾਡੇ? ਸਿੱਧੂ ਮੂਸੇ ਵਾਲੇ ਨਾ ਜਦੋਂ ਹਿੱਟ ਹੋਇਆ ਨਾ, ਤੇ ਉਹ ਆਮ ਹੀ ਮੈਂ 2-4 ਬੰਦਿਆਂ ਕੋਲੇ ਕਹਿੰਦਾ, ਮੈਂ ਯਾਰ ਮੈਨੂੰ ਜਾਣਦਾ, ਮੈਂ ਵੈਸੇ ਹੀ ਕਹਿੰਦਾ, ਉਹ ਮਗਰ ਪੈ ਕੇ ਲੈ ਕੇ ਚੱਲ। ਅੱਛਾ ਮੈਨੂੰ ਬਹੁਤ ਦਿਨ ਤਾਂ ਮੈਂ ਲਾਰੇ ਲਾਉਂਦਾ ਰਿਹਾ, ਤੇ ਜਦੋਂ ਮੈਂ ਜਾਣਾ ਪਿਆ ਤੇ ਘਰੇ ਗਏ, ਘਰੇ ਮਾਤਾ ਸੀਗੀ, ਉਹ ਕਹਿੰਦੀ ਵੀ ਵਾਲੀਬਾਲ ਦਾ ਉੱਥੇ ਮੈਚ ਖੇਡੀ ਜਾਂਦੇ ਆ, ਉੱਥੇ ਗਿਆ ਤੇ ਮੇਰੇ ਦਿਲ 'ਚ ਡਰ ਵੀ ਬੇਇੱਜ਼ਤੀ ਹੋਊ ਇਹਨਾਂ ਦੇ ਸਾਹਮਣੇ ਬਹੁਤ ਵੱਡੀ, ਪਰ ਉਹ ਭੱਜ ਕੇ ਮੈਨੂੰ ਐਂ ਮਿਲਿਆ ਜਿਵੇਂ ਬਹੁਤ ਪੁਰਾਣਾ ਜਾਣਦਾ ਹੁੰਦਾ, ਉਹ ਕਹਿੰਦਾ ਮੈਂ ਵੀਡੀਓ ਹੀ ਤੇਰੇ ਦੇਖਦਾ, ਤੇ ਹੁਣ ਵੀ ਉਹ ਜਦੋਂ ਉਦਾਸ ਹੁੰਦਾ ਸੀ ਮੇਰੇ ਵੀਡੀਓ ਹੀ ਦੇਖਦਾ ਸੀ ਉਹ, ਹਨਾ, ਬਹੁਤ ਵਧੀਆ ਇਨਸਾਨ। ਮੈਂ ਉਹਨੂੰ ਕਹਿੰਦਾ ਹੁੰਦਾ ਸੀ ਓਏ ਜੜਵੈੜਾ, ਤੇ ਉਹਨੇ ਗਾਣਾ ਵੀ ਕੱਢਿਆ ਮਾਲਵੇ ਦਾ, ਜੱਟ ਜੜਵੈੜ ਵੱਲੇ। ਹਾਂ ਜਿਹੜੇ ਲਫ਼ਜ਼ ਨੇ ਤੁਹਾਡੇ ਮਾਲਵੇ ਦੇ, ਇਹ ਲਫ਼ਜ਼ ਵੈਸੇ ਵਿਛੜੇ ਹੋਏ ਸੀ ਬੜੇ ਸਾਲਾਂ ਤੋਂ, ਤੁਸੀਂ ਇਹ ਦੁਬਾਰਾ, ਜਿਹੜੇ ਤੁਸੀਂ ਇਹ ਦੁਬਾਰਾ ਲਫ਼ਜ਼ ਲੈ ਕੇ ਆਏ ਹੋ, ਜੱਟਾਂ ਜੱਟ ਜੜਵੈੜ, ਜਿਹੜਾ ਜੜਵੈੜ ਤਾਂ ਲਫ਼ਜ਼ ਬਹੁਤ ਪਹਿਲਾਂ ਬਜ਼ੁਰਗ ਲੈਂਦੇ ਹੁੰਦੇ ਸੀ, ਆਪਣੀ ਨਵੀਂ ਜਨਰੇਸ਼ਨ ਭੁੱਲ ਗਈ ਸੀ, ਪਰ ਮੈਂ ਦੇਖ ਰਿਹਾ ਖਾਸੀਅਤ ਤੁਹਾਡੀ ਕਲਮ ਦੇ ਵਿੱਚ, ਇਹ ਚੀਜ਼ਾਂ ਤੁਸੀਂ ਕਿਵੇਂ ਇਕੱਠੀਆਂ ਕਰਦੇ ਹੋ? ਪਿੱਛੇ ਤੁਸੀਂ ਵੀ ਵੈਸੇ ਮੇਰੀ ਏਜ ਦੇ ਹੋ, ਪਰ ਫਿਰ ਵੀ ਤੁਸੀਂ ਬਜ਼ੁਰਗਾਂ ਨਾਲ ਜ਼ਿਆਦਾ ਬਹਿਣੀ ਉੱਠਣੀ? ਨਹੀਂ, ਮੈਂ ਕਿਤਾਬਾਂ ਬਹੁਤ ਪੜ੍ਹਦਾ ਜੀ, ਕਿਤਾਬਾਂ ਮੇਰਾ ਸ਼ੌਂਕ ਹੈ, ਮੈਨੂੰ ਜਿਹੜੀ ਮਰਜ਼ੀ ਪੁੱਛ ਲਓ ਮੈਂ ਤਕਰੀਬਨ ਕਿਤਾਬ ਪੜ੍ਹੀ ਹੋਊ, ਸੋ ਮੈਂ ਕਿਤਾਬਾਂ 'ਚੋਂ ਬਹੁਤ ਕੁਛ ਸਿੱਖਿਆ ਜੀ, ਕਿਤਾਬਾਂ ਮੇਰੀ ਜ਼ਿੰਦਗੀ ਹੈ ਅੱਜ ਵੀ ਜੀ।
ਹੁਣ ਤਾਂ ਲੋਕਾਂ ਲਈ ਤੁਸੀਂ ਭਾਨੇ ਹੋ ਪਰ ਸਾਡੇ ਲਈ ਉਹੀ ਮਿੰਟੂ ਆ ਜਿਹੜਾ ਸਾਡੇ ਨਾਲ ਪਾਕਿਸਤਾਨ ਗਿਆ ਸੀ ਮਿੰਟੂ ਮਿੰਟੂ ਬਾਈ ਹੋਈ ਮੈਂ ਬੱਖੀਆਂ ਦੜਾਤੀਆਂ ਸੀ ਲੱਕੀ ਹੋਣੀ ਗਵਾ ਬੱਸ 'ਚ ਇਸਲਾਮਾਬਾਦ ਤੋਂ ਅਸੀਂ ਲਾਹੌਰ ਤੱਕ ਆਏ ਲਾਹੌਰ ਤੋਂ ਆਪਾਂ ਗਏ ਸੀਗੇ ਨਨਕਾਣਾ ਸਾਹਿਬ ਮੱਥਾ ਟੇਕਣ ਸਾਰਾ ਵਾਕਿਆ ਯਾਦ ਅੱਛਾ ਹੁਣ ਤੁਸੀਂ ਜੇ ਕਿਤੇ ਜਾਓ ਨਾ ਭਾਨਾ ਜੀ ਪਾਕਿਸਤਾਨ ਦੇ ਵਿੱਚ ਦੇਖਣਾ ਲਵ ਯੂ ਬਹੁਤ ਪਿਆਰ ਕਰਨ ਗਾ ਭਾਨਾ ਆ ਗਿਆ ਉਦੋਂ ਤਾਂ ਨਾਂ ਨਹੀਂ ਸੀ ਨਾ ਹੁਣ ਨਾਂ ਆ ਬਹੁਤ ਪਿਆਰ ਕਰਦੇ ਆ ਔਰ ਹਾਂ ਮੈਂ ਜਾ ਕੇ ਆਊਂਗਾ ਥੋੜੇ ਦਿਨਾਂ ਨੂੰ ਉੱਥੇ ਟੋਰਾਂਟੋ ਨਾਸਰ ਢਿੱਲੋਂ ਵਰਗੇ ਆ ਰਹੇ ਆ ਅਸੀਂ ਮਿਲ ਰਹੇ ਹਾਂ ਤੇ ਮੈਂ ਜਾਊਂਗਾ ਹੁਣ ਜਾ ਕੇ ਆਊਂਗਾ ਹਾਂਜੀ ਅੱਛਾ ਕਬੱਡੀ ਹਰਜੀਤ ਨਾਲ ਵੀ ਬੜਾ ਪਿਆਰ ਆ ਤੁਹਾਡਾ ਕਬੱਡੀ ਜੱਜ ਕਿਵੇਂ ਇੱਥੇ ਐਡਮਿੰਟਨ ਕਿਵੇਂ ਪਹੁੰਚੇ ਹੋ ਕਬੱਡੀ ਨਾਲ ਤੁਹਾਡਾ ਬਹੁਤ ਪਿਆਰ ਹੈ ਸ਼ੁਰੂ ਤੋਂ ਸਾਰੇ ਪਲੇਅਰਾਂ ਨਾਲ ਕਾਲੇ ਹੋਣਾ ਨਾ ਗੱਗ ਹੋਣਾ ਨਾ ਬੈਲੀ ਹੋਣਾ ਬੜਾ ਪਿਆਰ ਆ ਸ਼ੁਰੂ ਤੋਂ ਤੇ ਅੱਜ ਕਬੱਡੀ ਦੇ ਕਿਵੇਂ ਕਬੱਡੀ ਨਾ ਮੇਰੇ ਨਾ ਇਹਨਾਂ ਨੇ ਕਲੱਬ ਵਾਲਿਆਂ ਨੇ ਬਾਈ ਹੋਣਾ ਨੇ ਕਿਹਾ ਵੀ ਅਸੀਂ ਮੈਚ ਕਰਾ ਰਹੇ ਹਾਂ ਵੀ ਤੁਸੀਂ ਆਓ ਵਿੱਚ ਥੋੜਾ ਇਦਾਂ ਬਣ ਜਾਊਗਾ ਤੇ ਐਂਟਰਟੇਨਮੈਂਟ ਹੋ ਜਾਊਗਾ ਤੇ ਫਿਰ ਇਹਨਾਂ ਨੇ ਮੈਨੂੰ ਬੁਲਾਇਆ ਤੇ ਕਬੱਡੀ ਨਾਲ ਤੁਹਾਨੂੰ ਪਤਾ ਪਹਿਲੇ ਦਿਨੋਂ ਹੀ ਪਿਆਰ ਆ ਤੇ ਹਰਜੀਤ ਵੀ ਸੁਣਦਾ ਹੁੰਦਾ ਸੀ ਹਰਜੀਤ ਵੀ ਸੁਣਦਾ ਹੁੰਦਾ ਸੀ ਤੇ ਮੈਂ ਆਮ ਹੀ ਗੱਲ ਕਰਦਾ ਹੁੰਦਾ ਵੀ ਜਦੋਂ ਹਰਜੀਤ ਬਾਜਾ ਕਰਨਾ ਵੀ ਮੈਂ ਉਹਨਾਂ ਨਾਲ ਰਿਹਾ ਜਿਹੜੇ ਭਾਰ ਜਵਾਨੀ 'ਚ ਲੈਜੈਂਡ ਸੀਗੇ ਸਾਡੇ ਤੇ ਇਹ ਮੈਂ ਕੋਈ ਕਰਮ ਵਾਲਾ ਬੰਦਾ ਵੀ ਮੈਨੂੰ ਉਹਨਾਂ ਨੇ ਮੈਨੂੰ ਬਹੁਤ ਪਿਆਰ ਕਰਿਆ ਹਰਜੀਤ ਵੀ ਕਰਦਾ ਹੁੰਦਾ ਸੀ ਤੇ ਤੁਸੀਂ ਸਾਰੇ ਪਿਆਰ ਕਰਦੇ ਹੁੰਦੇ ਸੀ ਤੁਸੀਂ ਇਹ ਗੱਲ ਕਹਿੰਦੇ ਹੁੰਦੇ ਯਾਰ ਤੂੰ ਰੀਲ ਕਰਾ ਰੀਲ ਕਰਾ ਰੀਲ ਕਰਾ ਤੇ ਇੱਕ ਕਮੇਡੀ ਇੱਕ ਇਹੋ ਜਿਹੀ ਚੀਜ਼ ਆ ਜਿਹਦੇ ਲਈ ਤੁਹਾਨੂੰ ਜਿਹੜਾ ਔਖਾ ਬੜਾ ਰੋਜ਼ ਲਿਖਣਾ ਕਿਉਂਕਿ ਲੋਕਾਂ ਨੂੰ ਸੁਣਾਉਣਾ ਬੜਾ ਟਫ ਆ ਐਵਰੀ ਡੇ ਨਵੀਂ ਚੀਜ਼ ਲੈ ਕੇ ਆਉਂਗੇ ਤਾਂ ਲੋਕਾਂ ਨੇ ਹੱਸਣਾ ਸੇਮ ਚੀਜ਼ ਤੇ ਤਾਂ ਬੋਰਿੰਗ ਹੋ ਜਾਊਗੀ ਵੀ ਮੇਰੀ ਸਾਰੀ ਟੀਮ ਮੈਂ ਕੋਈ ਝੂਠ ਨਹੀਂ ਬੋਲ ਰਿਹਾ ਕੈਮਰੇ ਅੱਗੇ ਬੋਲ ਰਿਹਾ ਅੱਜ ਤੱਕ ਮੈਂ ਕਿਤੇ ਐਂ ਲਿਖਿਆ ਨਹੀਂ ਸਭ ਮਾਈਂਡ 'ਚ ਹੁੰਦਾ ਕਈ ਵਾਰੀ ਟੀਮ ਵਾਲੇ ਕਹਿੰਦੇ ਕੀ ਕਰਨਾ ਮੈਂ ਕਹਿੰਦਾ ਲੀੜੇ ਪਾਓ ਮੌਕੇ ਤੇ ਐਂ ਸਾਰੀ ਹੁੰਦੀ ਹੈ ਅੱਜ ਤੱਕ ਮੈਂ ਕਦੇ ਲਿਖਿਆ ਨਹੀਂ ਤੇ ਉਹ ਕੁਦਰਤੀ ਗੋਡ ਗਿਫਟ ਹੀ ਹੈ ਜਾਂ ਉਹ ਧੱਕੇ ਇੰਨੇ ਜਾਂ ਕਿਤਾਬਾਂ ਪੜ੍ਹੀਆਂ ਉਹਦਾ ਪਿੱਛੇ ਹੱਥ ਹੈ ਕਿ ਮੈਂ ਖੜਾ ਖੜਾ ਸਟੋਰੀ ਲਿਖ ਲੈਂਦਾ ਅੱਛਾ ਅੱਜ ਫਿਰ ਭਾਨਾ ਸਾਨੂੰ ਕੀ ਸੁਣਾਉਣ ਜਾ ਰਿਹਾ ਜਿਹੜਾ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਅੱਜ ਜ਼ਰੂਰ ਕੁਛ ਨਾ ਕੁਛ ਸੁਣਾਓ ਅੱਜ ਪੰਜਾਬੀ ਜਿਹੜੀਆਂ ਸਕਿੱਟਾਂ ਸਾਡੀ ਠੇਠ ਭਾਸ਼ਾ ਮਲਵਈ ਭਾਸ਼ਾ ਦੇ ਵਿੱਚ ਤੇ ਉਹ ਸਾਰਾ ਆਪਾਂ ਹਾਸੇ ਖੇਡ ਵਾਲੀਆਂ ਸੁਣਾਵਾਂਗੇ ਗੱਲਾਂ ਲਾਵਾਂਗੇ ਰੌਣਕਾਂ ਬਿਲਕੁਲ ਬਿਲਕੁਲ ਸਾਰਾ ਦਿਨ ਅੱਜ ਰੌਣਕਾਂ ਵੀ ਲੱਗਣੀਆਂ ਕਬੱਡੀ ਦੇ ਜਿੱਥੇ ਜਿੱਥੇ ਹਾਫ ਟਾਈਮ ਦੇ ਵਿੱਚ ਭਾਨਾ ਜੀ ਆਪਣਾ ਪੂਰੀ ਐਂਟਰੀ ਪਾਉਣਗੇ ਯੋਗਦਾਨ ਪਾਊਗਾ ਅੱਜ ਬਿਲਕੁਲ ਬਿਲਕੁਲ ਪਾਊਗਾ ਬਾਕੀ ਮੈਂ ਲੱਕੀ ਬਾਈ ਦਾ ਤਹਿ ਦਿਲੋਂ ਧੰਨਵਾਦ ਕਰਦਾ ਐਜ਼ ਏ ਭਰਾ ਤੇ ਰੱਬ ਤੁਹਾਨੂੰ ਆਈ ਕਾਮਯਾਬੀਆਂ ਦੇਖੋ ਤੁਸੀਂ ਵੀ ਬਹੁਤ ਮਿਹਨਤ ਕਰਦੇ ਹੋ ਹਰ ਇੱਕ ਥਾਂ ਤੇ ਜਾਣਾ ਔਰ ਸਾਰਾ ਲਾਈਵ ਕਰਨਾ ਤੇ ਮੈਂ ਤੁਹਾਡੀ ਟੀਮ ਨੂੰ ਤੇ ਧੰਨਵਾਦ ਦਿੰਦਾ ਜੀ ਮੇਰੇ ਗਿਆ ਸੀ ਪਹਿਲਾਂ ਆਪਾਂ ਪਾਕਿਸਤਾਨ ਕਦੇ ਸੋਚਿਆ ਸੀ ਵੀ ਲੱਕੀ ਕਰਾਲੀ ਇੰਟਰਵਿਊ ਵੀ ਕਰੂਗਾ ਅੱਛਾ ਮੈਂ ਹੈਰਾਨ ਹੁੰਦਾ ਵੀ ਕਿਹੜਾ ਪ੍ਰੋਫੈਸ਼ਨਲ ਕਿੱਧਰ ਆ ਗਏ ਕਬੱਡੀ ਵਾਲਾ ਫਿਰ ਹੈਨਾ ਔਰ ਅੱਛਾ ਇੱਕ ਗੱਲ ਮੈਂ ਤੇਰੀ ਵੀ ਤਾਰੀਫ ਕਰਦਾ ਜਿਹੜੇ ਸਵਾਲ ਆ ਨਾ ਤੂੰ ਵੀ ਬਾਬਾ ਘੈਂਟ ਲਿਆਉਣਾ ਕੱਢ ਕੇ ਤੈਨੂੰ ਵੀ ਉਹ ਬਹੁਤ ਵਧੀਆ ਕੰਮ ਕਰ ਰਹੇ ਹੋ ਤੇ ਲੋਕਾਂ ਤੱਕ ਤੁਸੀਂ ਮੈਚ ਜਾਂ ਕੋਈ ਵੀ ਆ ਤੁਸੀਂ ਲੋਕਾਂ ਤੱਕ ਪਹੁੰਚਾਉਨੇ ਆ ਪਲੇਅਰਾਂ ਦੀਆਂ ਗੱਲਾਂ ਪਹੁੰਚਾਉਨੇ ਆ ਤੇ ਤੁਹਾਡਾ ਵੀ ਬਹੁਤ ਧੰਨਵਾਦ ਹੈ ਜੀ ਪਾਨਾ ਜੀ ਬਹੁਤ ਬਹੁਤ ਪਿਆਰ ਸਾਡੇ ਵੱਲੋਂ ਤੇ ਟੀਮ ਪੰਜਾਬੀ ਵੱਲੋਂ ਤੁਹਾਨੂੰ ਬੈਸਟ ਵਿਸ਼ਸ ਆ ਆਲਵੇਜ਼ ਸੋ ਇਦੇ ਇਸੇ ਤਰ੍ਹਾਂ ਦਿਲਾਂ ਤੇ ਰਾਜ ਕਰੋ ਪਬਲਿਕ ਦੇ ਦਰਸ਼ਕਾਂ ਦੇ ਸੋ ਇਸੇ ਤਰ੍ਹਾਂ ਛਾਉਂਦੇ ਰਹੋ ਮੈਂ ਇਹ ਕਹਿ ਸਕਦਾ ਕਿ ਪਹਿਲਾ ਲੈਜੈਂਡ ਸੀ ਸਾਡਾ ਹਰਜੀਤ ਬਾਜੇਖਾਨਾ ਉਹ ਵੀ ਤੁਹਾਡੇ ਦਿਲ 'ਚ ਵੱਸਦਾ ਸੀ ਦੂਜਾ ਲੈਜੈਂਡ ਸਾਡਾ ਗਿਆ ਸਿੱਧੂ ਮੂਸੇ ਵਾਲਾ ਉਹ ਵੀ ਤੁਹਾਡੇ ਦਿਲ 'ਚ ਤੇ ਬੜਾ ਪਿਆਰ ਸੀ ਦੋ ਲੈਜੈਂਡ ਚੱਲ ਗਿਆ ਔਰ ਇਦਾਂ ਹੀ ਉਹਨਾਂ ਦਾ ਕਿਤੇ ਨਾ ਕਿਤੇ ਸ਼ਬਦ ਉਹਨਾਂ ਦੇ ਵਿੱਚ ਪਾ ਕੇ ਲੋਕਾਂ ਦਾ ਮਨੋਰੰਜਨ ਕਰਦੇ ਰਿਹਾ ਕਰੋ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਥੈਂਕ ਯੂ ਪੰਜਾਬੀ ਟੀਮ ਦਾ ਤੇ ਲੱਕੀ ਦਾ ਬਾਈ ਦਾ ਤਾਏ ਦਿਲੋਂ ਧੰਨਵਾਦ ਲਵ ਯੂ ਥੈਂਕ ਯੂ ਸੋ ਭਾਨਾ ਸਾਡਾ ਬਹੁਤ ਮਿੱਤਰ ਮਿੰਟੂ ਦੇ ਨਾਂ ਨਾਲ ਜਾਣੇ ਜਾਂਦੇ ਨੇ ਪਹਿਲਾਂ ਪਰਿਵਾਰ ਦਾ ਨਾਂ ਮਿੰਟੂ ਹੁੰਦਾ ਸੀ ਸਾਡੇ ਕੋਲ ਤਾਂ ਮਿੰਟੂ ਚੱਲਦਾ ਹੁੰਦਾ ਸੀ ਸੋ ਅੱਜ ਕੱਲ੍ਹ ਭਾਨੇ ਦੇ ਨਾਂ ਨਾਲ ਦੁਨੀਆ ਦੇ ਛਾਏ ਹੋਏ ਨੇ ਅਜੇ ਵੀ ਪਹੁੰਚੇ ਨੇ ਐਡਮਿੰਟਨ ਦੇ ਕੱਪ ਤੇ ਐਡਮਿੰਟਨ ਦੇ ਕੱਪ ਤੇ ਲੱਗਣਗੀਆਂ ਰੌਣਕਾਂ 6 ਟੀਮਾਂ ਕਬੱਡੀ ਦੀਆਂ ਟੌਪ ਦੀਆਂ ਬਣੀਆਂ ਹੋਈਆਂ ਨੈਸ਼ਨਲ ਕਬੱਡੀ ਐਸੋਸੀਏਸ਼ਨ ਦੀਆਂ 6 ਟੀਮਾਂ ਸੋ 6 ਟੀਮਾਂ ਦੇ ਅੰਡਰ ਅੱਜ ਜਿਹੜੇ ਬਿਟਵੀਨ ਜਿਹੜੇ ਮੈਚ ਹੋਣਗੇ ਪਹਿਲਾ ਮੈਚ ਜਿਹੜਾ ਹੋਣ ਜਾ ਰਿਹਾ ਛੇਤੀ ਤੋਂ ਛੇਤੀ ਪਲੇਅਰ ਆ ਰਹੇ ਨੇ ਆਲਰੇਡੀ ਪਹੁੰਚ ਗਈਆਂ ਟੀਮਾਂ ਟਾਈਆਂ ਪਈਆਂ ਹੋਈਆਂ ਨੇ ਸੋ ਹਰਜੀਤ ਕਬੱਡੀ ਕਲੱਬ ਅਤੇ ਪੰਜਾਬ ਸਪੋਰਟਸ ਜਿਹੜੀ ਕਬੱਡੀ ਕਲੱਬ ਆ ਇਹਦਾ ਪਹਿਲਾ ਮੈਚ ਜਿਹੜਾ ਹੋਣ ਜਾ ਰਿਹਾ ਸੋ ਛੇਤੀ ਆਪਾਂ ਜਲਦ ਇਹ ਜਿਹੜਾ ਮੈਚ ਦੇਖਾਂਗੇ ਤਦ ਤੱਕ ਲਈ ਦਿਓ ਇਜਾਜ਼ਤ ਰੱਬ ਰਾਖਾ ਸਤਿ ਸ਼੍ਰੀ ਅਕਾਲ ਜੀ